ایسی زبان بول رہا خدا نے ایک بندہ، وَإِنَّ الْآخِرَةَ حَيَا دَارُ الْقَرَارِ، آخرت ہی ہمیشہ رہنے کی جگہ ہے، دفع کرو جاندیت جاوے مگر آخرت نو برباد نہ کرو، منو سنبھال لو، آخرت کی ہے منا ملا سیدن فلا یزا الا مثلا، انہیں آخیا اگلی دنیا آن والی ہے جتھے برا کام کرنے والے اللہ انہیں ہی بدلا دے گا جو کچھ انہوں نے برے کام کیتے، غصے چا کے انتقام نہیں لوں گا کہ زیادہ سزا دے نہیں جنی بنتی ہونی، وہ منا ملا سارے ہم من ذکر نہ انسا وہ مومن فورا کے دخرون جنہ، تے جڑے آدمی نیک کام کرن گے، اے تقریر جڑی ہے تے مولوی ساری عمر سناون دے رن ہر شے بیان کر دی، انہوں نے آخیا اور جڑے نیک کام کرن گے من ذکر نہ انسا، خواہ مرد ہون خواہ عورتاں، جڑا بندہ یہودیاں نو نہیں پڑھیا، ہندوؤں نو نہیں پڑھیا، عیسائیاں نو نہیں پڑھیا، وہ نہیں سمجھ سکتا کہ اللہ نے کیوں کیا کہ مرد ہوئے عورت، اج تو 2-400 سال پہلے کٹھیاں ہوندیاں رہیاں کلیسیا دی کانفرنساں کہ عورت جڑی ہے جان بھی ہے جی، کوئی حیثیت نہیں، آج اسلام نو آندے حقوق نہیں، وہ اسلام نے تو برابر کیتا کہ مرد اور عورت عمل برابر ہے، یہ جنت مرد تو بھی اگے لنگ سکتی ہے، دنیا کا انتظام چلاؤ لی ٹھیک ہے، وہ گھر سنبھالے وہ باہر سنبھالے وہ بکھری ایک انتظامی معاملہ، بے قدری کتنے، اللہ کیا نیک کم کرے خواہ عورت ہو یا مرد، اے تد بتایا کہ پڑھ لو دنیا کی تہذیب عورت کی بالکل بے قدری، آدھے انہیں جنت بھی نہیں جانا، یہ مٹی کر دینا رب نے، یہ جانوروں سے ایک بدتر جانور ہے، اللہ نے کہا توبہ کرو، ماں بیٹی اور بہن اور بیوی یہو جی ہے، یہ تھوڑے تو بچ سکتی ہے، یہ خدیجہ آسیہ فاطمہ عائشہ بن سکتی ہے، شرم کرو تھی اٹھ دے جی مردیاں مردیاں مردیاں، مرد ہوئے یا عورت ہوئے جن کیتا کم چنگا وہ مومن مگر نال ہی مومن ہوئے، اے دو چیزاں مومن نے بیان کرتی ہیں، جڑا سارا علم کلام پڑھ جائے سارے اور ماں کو بھی حل نہیں ہوتا، کوئی آدھا نرا ایمان کافی ہے، کوئی آدھے عمل نیک چاہیے، جی آدھے جی ہندو سکھ بھی چنگے گا، فرمایا لعنت ہے جب تک دو نہیں کٹھیاں ہوں دیاں کہ ایمان بھی ہوئے اللہ نو رسول نو قیامت نو مندا ہوئے دی کتاباں نو تے نال کام بھی چنگے ہو، دو کٹھے ہون گے ایمان اور عمل صالح جنت تا دے، جے کام چنگے اللہ نہیں مندا اللہ تے احسان کیتا، رکھے ہو جا ہسپتال بنایا انہیں دیال سنگھ کالج بنا دے خصماں دا سر کھاندا پھر سکھاں کو جا کے نام لوے رب کیوں دے وے، رب لئی کچھ کیتا، فرمایا رب نو منن والا ہوئے تے پھر کام چنگے کرے، او دا بدلہ کی ہے، الا فرمایا فورا کیا دخلون جنت، صرف یہ لوگ ہیں جڑے جنت جان گے، یرزقونا فیہا بغیر حساب، روتے ہیں اللہ تعالیٰ ایسیاں شائع عطا کرو گا جڑیاں واموں گمان چ بھی نہیں آؤں دیاں، میں حاجی صاحب بیٹھے مینو ایک بری ایک جگہ ہوں کہ اللہ جزا حساب کہ اللہ تعالیٰ انہوں نے حساب دے مطابق بدلا دوں گا، ایک ساتھ آؤں حساب کوئی نہیں بغیر حساب، بہت اچھا سوال بھائی مانے چاہتے بغیر حساب ہے کہ وہم و گمان چ نہیں، اتنے حساب تو مراد ہے کمپیوٹر نہیں کہ گمان چ نہیں، مین ہے سلا یا سب خیال چ بھی نہیں سی ملو گا، اتنے بیٹھے سیا نے باغ آن گئے نہر آن گیا پرانا بچ بڑھوں گے تو پتا لگے یارو بچوں والا سپنا، یہ تو شہ کچھ ہو نعمت آئی اپنے باس رہے سنا تھی بچے کے کھلونے سے ریج گئے پہ اتنے عورتیں ہو رہا فلانا فلانا جاؤ گے پتا لگنا وہ تو کھلونا دتا سی لفظوں کا سی، ورنہ دنیا سے ایک شہ بھی ہونا چاہیے، جی انگور ہی ہے تو کیلے تو کافر کھانڈا ہے، بالکل نہیں رب کی قسم انگور ہی ہو رہا تو کیلے اور مگر اتنے بیان نہیں ہو سکتا، ساری ڈکشنری سے لفظ ہے نہیں خدا کتنا بیان کرے، جاواں گے تو پتا لگنا، فرمایا یور دا کون بغیر حساب ایسا دیاں گے جڑا تہاڈے وہم و گمان چ نہیں، تو جڑا وہ حساب ہے وہ مطلب کی کہ بالکل جڑا نا وہ مطابق جہو جہاں نیک کام آ رہا نیکاں لی نیک بدن لی بد وہ مطابق انہوں نے ملنا اور حساب کافی انہیں ایسا کافی ہو جانا کہ بندے نے خود ملنا یار اللہ پاک نے میری کسر کر دی کوئی کمی نہیں رہے گی کافی ہو جانا نے، خیر ویا قوم مالی ادو کمرا نجات مرد مومن نے آکھیا بڑا رو کے آکھیا کیا قوم تانوں کی ہو گیا میں تانوں نجات پر بلاؤنا کیا وہ ملک دا بھی پلا ہو جائے تو جنت ہی مل جائے تو تسی مینوں دوزخ کھل سکتے جی مینوں آندے تم ہی مشرک ہو جا تو پھر آن دا ساتھ دے دے تے رل جا میں نجات پر سد رہا اور تسی مینوں ہلاکت دی دعوت دیندے سوچن دی کوشش کرو کہ میرا رستہ ٹھیک ہے تا دونا نہیں لیا کفر باللہ مشرک بھی مال ہے سب لی بے علم تُسی مینوں یہ کہیں گے جی کہ میں اللہ کا انکار کر دیا جنہیں بنایا اور جہانا کا مالک انہوں نہ منا تو انہوں چیزوں شریک بنا دیا خدا کا جنہ کی میرے کوئی دلیل نہ مینوں عقل چک ملی ہے تو کیوں پوجا انہوں میں انہیں اگر نماز زیادہ پڑھی سی روزے رکھے سواب لے لوں گا خدا کو میرا دماغ خراب ہوا میں اس ولی کی قبر سے ڈگتا پھرا میں بھی نیکی کر کے اتوں بڑھ سکا مینوں کس حکیم نے آخیا میں اپنے جیسے انسان کے سامنے چکتا پھرا میں دلیل نہیں ہونا چاہتا میں اللہ کا کفر نہیں کرنا اور انہوں نے میں شریک بنا لوں جنہ کی میرے کوئی دلیل نہیں نہ دین ذکر ہے کسی
ਅੱਲਾ ਦੀਆਂ ਇੰਨੀਆਂ ਕਿਤਾਬਾਂ ਉਤਰੀਆਂ, ਇਹ ਝਗੜੇ ਕਰਨਗੇ ਕੋਲੇ ਅਬਦਾਲ ਆ, ਕੁਤਬ ਆ, ਗੌਸ ਆ, ਕਿੰਨੇ ਬਣਾਏ ਹੋਏ, ਇੱਕ ਪੂਰੀ ਲਿਸਟ ਆ ਕਿ ਪੂਰੀ ਦੁਨੀਆਂ ਦਾ ਗੌਸ ਹੁੰਦਾ, ਫਿਰ ਚਾਰ ਕੁਤਬ ਹੁੰਦੇ ਉਹਦੇ ਮਾਤਾ ਸੱਤ ਔਤਾਦ ਹੁੰਦੇ, ਔਰ ਹਰ ਸੂਬ ਜ਼ਿਲ੍ਹੇ ਦਾ ਵੀ ਇੱਕ ਜਿਹੜਾ ਸ਼ਹਿਰ ਦਾ ਕੁਤਬੇ ਕਰੀਆ ਹੁੰਦਾ, ਹੈਂ ਅਬਦਾਲ ਹੁੰਦੇ ਫੜਾ, ਬਈ ਰੱਬ ਰਸੂਲ ਨੂੰ ਵੈਰ ਸੀ ਸਨ, ਕੁਰਾਨ ਪੂਰਾ ਪੜਿਆ, ਲਫ਼ਜ਼ ਹੀ ਹੈ ਨਹੀਂ ਕੁਰਾਨ, ਤੀਆਂ ਸਿਫਾਰਾਂ 'ਚ ਗੌਸ ਕਿਤੇ ਨਹੀਂ, ਕੁਤਬ ਕਿਤੇ ਨਹੀਂ, ਰੱਬ ਦੁਸ਼ਮਣ ਸੀ ਸਾਡਾ, ਹਕੂਮਤ ਇੱਥੇ ਮਾੜਾ ਜਿਹਾ ਅਹੁਦਾ ਦਿੰਦੀ, ਗਦਰ 'ਚ ਐਲਾਨ ਕਰਦੀ ਹੈ ਕਿ ਇਹਨੂੰ ਫਲਾਣੇ ਨੂੰ ਡੀਸੀ ਲਾਤਾ, ਇਹਨੂੰ ਕਮਿਸ਼ਨ ਲਾਤਾ, ਆਪਣੇ ਕੰਮ ਇਹਨਾਂ ਕਰੋ, ਰੱਬ ਦਾ ਕੰਮ ਨਹੀਂ ਸੀ ਦੱਸਦਾ ਕਿਸੇ ਕਿਤਾਬ 'ਚ ਉਤਾਰਿਆ, ਰਸੂਲ ਤੋਂ ਜਿੰਨੀਆਂ ਮੌਜੂ ਔਰ ਬਰਨਾਤੀ ਗੱਲਾਂ, ਕੋਈ ਗੱਲ ਨਹੀਂ, ਕੋਈ ਮਹਿਕਮੇ ਨੇ ਇਹੋ ਜਿਹੇ ਬਣਾਏ ਨਾ, ਤਦ ਮਰਦੇ ਮੋਮਨ ਨੇ ਆਖਿਆ ਨਾ ਅਕਲ ਆਉਂਦੀ ਹੈ ਵੀ ਮੈਂ ਆਪਣੇ ਜੈਸੇ ਮਰ ਜਾਣੇ ਵਾਲੇ ਇਨਸਾਨ ਅੱਗੇ ਕਿਉਂ ਚੁੱਕਾਂ, ਨਾ ਮੈਨੂੰ ਕੋਈ ਖੁਦਾ ਦੀ ਕਿਤਾਬ ਆਉਂਦੀ ਹੈ, ਮੈਂ ਅੱਲਾਹ ਨੂੰ ਛੱਡ ਦਿਆਂ ਔਰ ਇਹਨੂੰ ਸ਼ਰੀਕ ਬਣਾਵਾਂ ਜਿਹਨਾਂ ਦਾ ਕੋਈ ਮੇਰੇ ਕੋਲ ਸਬੂਤ ਨਹੀਂ, ਵਾਨ ਆਦੂ ਕਮਿਲ ਅੱਲਾਹ ਦੀ ਦਿਲਫਾਰ, ਅਤੇ ਮੈਂ ਜੀ ਬਜਾਏ ਜਿਸ ਖੁਦਾ ਦੀ ਤਰਫ ਤੁਹਾਨੂੰ ਬੁਲਾਉਣਾ, ਵਿਆਹ ਅੱਲਾਹ ਨੂੰ ਮੰਨੋ, ਉਹਦੇ ਲਈ ਦੋਸ਼ ਆਇਆ ਕਿ ਉਹ ਕਿਉਂ ਹੱਕ ਰੱਖਦਾ ਕਿ ਹਰ ਬੰਦਾ ਉਹਦੇ ਅਜ਼ੀਜ਼ ਗਫਾਰ, ਇਹ ਤਾਂ ਪੂਰਾ ਲੈਕਚਰ ਯੂਨੀਵਰਸਿਟੀ 'ਚ ਹੋ ਸਕਦਾ ਵੀ ਖੁਦਾ ਕਿਉਂ ਸਿਰਫ ਆਪਣੇ ਗਿਣਵਾਉਂਦਾ, ਪਰ ਮੈਂ ਅਜ਼ੀਜ਼ ਇੰਨਾ ਪਾਵਰਫੁਲ ਗਾਲਬ ਹੈ ਕਿ ਉਹਦੇ ਅਗਰ ਇਰਾਦੇ 'ਚ ਰੁਕਾਵਟ ਨਹੀਂ ਹੋ ਸਕਦੀ, ਖੁਦਾ ਉਹਨੇ ਨਹੀਂ ਬਣਨਾ ਤੋਰ ਕਿਹਨੇ ਬਣਨਾ, ਬਾਕੀ ਸਾਰੇ ਚਾਹੁੰਦੇ ਮਰ ਜਾਂਦੇ, ਕੋਈ ਗੱਲਾਂ ਪੂਰੀਆਂ ਹੁੰਦੀਆਂ, ਕਈਆਂ 'ਚ ਨਬੀ ਨਾਕਾਮ ਹੋ ਜਾਂਦੇ, ਅੱਲਾਹ ਨੇ ਸੂਰਾ ਕਸਸ 'ਚ ਆਖਿਆ ਕਿ ਅੱਲਾਹ ਦੇ ਰਸੂਲ ਕਿੰਨਿਆਂ ਲਈ ਤਰਲੇ ਰਹਿੰਦਾ ਰਿਹਾ ਬੇ ਰਾਏ ਰਾਸ ਪਾਲਣ, ਇੰਨਾ ਕਦਾ ਤਹਦੀ ਮਨ ਹਬਤਾ, ਇੰਨਾ ਪਿਆਰ ਸੀ ਉਹਨੂੰ ਦੇ ਲਈ ਉਹ ਹਦਾਇਤ, ਫਿਰ ਪੜ੍ਹਾ ਲਿਆ ਹੀ ਕਲਮਾ, ਸਾਫ਼ ਜਵਾਬ ਆਇਆ ਕਿ ਮਰ ਗਿਆ ਤੇਰੇ ਸਾਹਮਣੇ, ਤੂੰ ਤਰਲੇ ਰਹਿੰਦਾ ਰਿਹਾ, ਨਹੀਂ ਕਲਮਾ ਪੜ੍ਹਾ ਸਕਦਾ, ਇੰਨਾ ਕਲਾ ਤਹਦੀ ਮਨ ਹਬਤਾ ਵਰਾ ਕਿ ਅੱਲਾ ਯਹਦੀ ਮਈਸਾ, ਅੱਲਾਹ ਜੋ ਕਰ ਚਾਹੁੰਦਾ ਹੋ ਕੇ ਰਹਿੰਦਾ, ਉਹ ਗਾਲਿਬ ਹੈ ਅਜ਼ੀਜ਼। ਤਦ ਮੈਂ ਨਾ 41 ਵਾਰੀ ਸੂਰਾ ਫਜ਼ਰ ਨਮਾਜ਼ੇ ਫਜ਼ਰ ਤੋਂ ਬਾਅਦ ਕੋਈ ਪੜ੍ਹਦਾ ਰਹੇ, ਜੇ ਦੁਨੀਆ ਦੀ ਕੋਈ ਤਾਕਤ ਉਹਨੂੰ ਨੁਕਸਾਨ ਪਹੁੰਚਾਏ ਮੈਨੂੰ ਫੜ ਲੈ, ਬੜੇ ਇਮਾਨ ਆ, ਯਾ ਅਜ਼ੀਜ਼ੋ ਯਾ, ਤੂੰ ਅਜ਼ੀਜ਼ ਹੈ ਗਾਲਿਬ, ਤੇਰਾ ਮੁਕਾਬਲਾ ਕੋਈ ਤਾਕਤ ਨਹੀਂ ਕਰ ਸਕਦਾ, ਹਰ ਸ਼ਹਿਰ ਨੂੰ ਤੂੰ ਦਬਾ ਕੇ ਰੱਖਿਆ, ਫਰਮਾਇਆ ਤੁਸੀਂ ਉਹਨਾਂ ਨੂੰ ਮਨਵਾਉਣਾ ਚਾਹੁੰਦੇ ਜਿਹਨਾਂ ਦਾ ਜ਼ੋਰ ਹੀ ਕੋਈ ਨਹੀਂ, ਜੰਮੇ ਮਰੇ ਮੁੜ ਕੇ ਬੁਢਾਪਾ ਆਇਆ ਫੌਤ ਹੋ ਗਿਆ, ਉਹਨਾਂ ਨੂੰ ਪੂਜਾ, ਉਸ ਖੁਦਾ ਨੂੰ ਮਨੋ ਜਿਹੜਾ ਅਜ਼ੀਜ਼ ਆ, ਜਿਹੜਾ ਇੰਨਾ ਕਬਜ਼ਾ ਗਲਬਾ ਕਿ ਸੂਰਜ ਉਹਦੇ ਹੁਕਮ ਨਾਲ ਦੌੜ ਰਿਹਾ, ਚੰਦ ਆਉਂਦਾ ਘੱਟਦਾ ਵੱਧਦਾ, ਬਾਰਿਸ਼ਾਂ ਬਰਸ ਰਹੀਆਂ, ਤਦੇ ਕੁਰਾਨ ਪਾਕ ਨੇ ਜਦੋਂ ਆਖਿਆ ਵਸ਼ਮ ਸੋ ਤਦੀਲੇ ਮੁਸਤਕਰ ਲਾ ਜ਼ਾਲਿਕ ਤਕਦੀਰ ਉਲ ਅਜ਼ੀਜ਼ ਰਹੀ, ਕਿ ਸੂਰਜ ਆ ਰਿਹਾ ਕਰੋੜਾਂ ਸਾਲ ਗੁਜ਼ਰ ਗਿਆ, ਔਰ ਤੁਸੀਂ ਸਾਲ ਪਹਿਲਾਂ ਐਲਾਨ ਕਰ ਦਿੰਦੇ ਕਿ ਇੰਨੇ ਵੱਜ ਕੇ ਇੰਨੇ ਮਿੰਟ ਇੰਨੇ ਸੈਕਿੰਡ 'ਤੇ ਆਉਣਾ ਇਹਨੇ, ਇੰਨੇ ਦਿਨ ਮਜਾਲ ਹੈ ਕਿ ਉਹ ਲੇਟ ਹੋ ਸਕੇ, ਕਿਸ ਖੁਦਾ ਦੇ ਹੱਥ 'ਚ ਕਬਜ਼ਾ, ਅਜ਼ੀਜ਼ ਕੋਈ ਕਮਜ਼ੋਰ ਹੋਵੇ ਤਾਂ ਚੱਜ ਨਾਲ ਉਹਦੇ ਹੱਥੋਂ ਨਿਕਲ ਜਾਣੇ, ਗਾਲਬ ਆ, ਕਿਹਾ ਮੈਂ ਗਾਲਬ ਖੁਦਾ ਦੀ ਤਰਫ ਦੱਬ ਦੇਣਾ, ਮੈਂ ਬਸ ਔਰ ਕਮਜ਼ੋਰਾਂ ਦੀਆਂ ਗੱਲਾਂ ਨਹੀਂ ਕਰਦਾ, ਜਿਹਨਾਂ ਦੀ ਕੋਈ ਗੱਲ ਪੂਰੀ ਹੁੰਦੀ ਕਿਤੇ ਉਹ ਆਉਂਦੇ ਜੀ ਮੇਰੇ ਵੱਸੋਂ ਬਾਹਰ, ਸੂਰਾ ਤੌਬਾ ਪੜ੍ਹਦੇ ਜੀ, ਜੰਗੇ ਤਬੂਕ ਲਈ ਅੱਲਾ ਦੇ ਰਸੂਲ ਅੱਲਾਹ ਸਲਾਮ ਨੇ ਤਿਆਰੀ ਕੀਤੀ, ਚੰਦੇ ਦੀ ਅਪੀਲ ਕੀਤੀ, ਹੋਇਆ ਕੋਈ ਚੰਦਾ, ਮਗਰ ਕੋਈ ਸਹਾਬੀ ਆਏ ਕੁਰਾਨ ਨੇ ਜ਼ਿਕਰ ਕੀਤਾ ਉਹਨੂੰ, ਉਹਨਾਂ ਆਖਿਆ ਕਿ ਅੱਲਾ ਦੇ ਰਸੂਲ ਸਾਡੀ ਕੋਈ ਸਵਾਰੀਆਂ ਦਾ ਇੰਤਜ਼ਾਮ ਕਰ, ਸਾਨੂੰ ਵੀ ਕੋਈ ਸਵਾਰੀਆਂ ਦੇ, ਅਸੀਂ ਤੇਰੇ ਨਾਲ ਜਹਾਦ 'ਤੇ ਚਲੀਏ, ਕਿੱਡਾ ਸ਼ੌਕ ਆ, ਰੋਂਦੇ ਆਏ ਸਾਬਾ, ਔਰ ਬਾਅਦ ਕੁਰਾਨ ਦਾ ਜਦੋਂ ਮੁੜੇ ਤਾਂ ਉਹਨਾਂ ਦੀ ਅੱਖਾਂ 'ਚ ਆਂਸੂ ਪੈਂਦੇ, ਰੋਂਦੇ ਗਏ ਕਿਉਂਕਿ ਪੈਗੰਬਰੇ ਖੁਦਾ ਨੇ ਵੀ ਕਿਹਾ ਲਾ ਜਦੋਂ ਮਹਾਨਕਮ, ਮੇਰੇ ਕੋਲ ਕੋਈ ਐਸਾ ਸਮਾਨ ਨਹੀਂ ਜਿੱਥੇ ਮੈਂ ਸਵਾਰ ਕਰ, ਇਸ ਤਰ੍ਹਾਂ ਅੱਲਾ ਵੀ ਕਹਿੰਦਾ ਕਿ ਮੇਰੇ ਕੋਲ ਕੁਛ ਨਹੀਂ, ਕਿਉਂ ਖੁਦਾ ਨੂੰ ਅੜਦੇ ਬੰਦਿਆਂ ਨੂੰ ਤੁਸੀਂ ਅਲੱਗ ਨਹੀਂ ਕਰਦੇ, ਅੱਲਾ ਨੂੰ ਅੱਲਾ ਮੰਨੋ, ਉਹਦੀ ਮਖਲੂਕ 'ਚ ਉਹਦੇ ਨੇਕ ਬੰਦੇ ਜਿੰਨਾ ਮਰਜ਼ੀ ਅਲਬ ਤਾਜ਼ੀ ਖੁਦਾਈ 'ਚ ਕੋਈ ਹਿੱਸਾ, ਪਰ ਮੈਂ ਤੁਸੀਂ ਉਹਦਾ ਦੀ ਪੂਜਾ ਮੇਰੇ ਕੋਲ ਕਰਵਾਉਂਦੇ ਜਿਹਨਾਂ ਦਾ ਕੋਈ ਜ਼ੋਰ ਔਰ ਤਾਕਤ ਨਹੀਂ, ਮੈਂ ਜਿਹੜਾ ਆਉਣਾ ਉਹਦਾ ਹੱਕ ਬਣਦਾ, ਉਹਨੇ ਇੱਥੋਂ ਫੜਿਆ ਆਇਆ ਤੁਹਾਨੂੰ, ਜਦੋਂ ਚਾਹੁੰਦਾ ਪੈਦਾ ਨਾ ਆਪਣੀ ਖੁਸ਼ੀ ਸੇ ਆਏ ਨਾ ਆਪਣੀ ਖੁਸ਼ੀ ਸੇ ਆਏ, ਜਦੋਂ ਚਾਹੁੰਦਾ ਲੈ ਆਉਂਦਾ ਦੁਨੀਆ, ਜਿੱਦਣ ਚਾਹੁੰਦਾ ਲੈ ਜਾਂਦਾ ਤੁਸੀਂ ਲੱਤਾਂ ਅੜਾ ਸਕਦੇ ਜੀ, ਉਸ ਗਾਲਿਬ ਖੁਦਾ ਨੂੰ ਮੰਨੋ, ਅਲ ਗਫਾਰ, ਬਹੁਤ ਪਿਆਰੀ। ਔਰ ਹੁਣ ਮੈਂ ਦੂਜੇ ਪਾਸੇ ਕੋਈ ਆਖੇ ਗੁਨਾਹ ਹੋ ਗਿਆ ਜੁਰਮ ਹੋ ਗਿਆ, ਜਿਹਨੂੰ ਪੁੱਛੋ ਨਾ ਵੱਡਾ ਮੁਸ਼ਰਕਾਂ ਦਾ ਸਾਰਾ ਹੈ, ਉਹ ਕੀ ਕਰੀਏ ਜੇ ਅਸੀਂ ਗੁਨਾਹਗਾਰ ਲੋਕ, ਅਸੀਂ ਅੱਲਾਹ ਨਾਲ ਕੀ ਗੱਲ ਕਰ ਸਕਦੇ ਹਾਂ, ਕਿਸੇ ਦਾ ਹੁਣ ਦਾਮਨ ਫੜੀਏ, ਕਿਸੇ ਦਾ ਤਰਲਾ ਕਰੀਏ, ਉਹ ਜਾਏ ਰੱਬ ਨੂੰ ਮਨਾਏ, ਇਹ ਵਸੀਲਾ ਕਰ ਲੈ, ਰੱਬ ਦੇ ਆਪਣੇ ਦਰਮਿਆਨ ਬੰਦੇ ਵਾਲ ਲੈ, ਅਸੀਂ ਨਹੀਂ ਹੁਣ ਜਾ ਸਕਦੇ, ਅਸੀਂ ਤਾਂ ਮੁਜਰਮ ਹਾਂ, ਕੋਈ ਹੋਰ ਹੀ ਹੁਣ ਸਾਨੂੰ ਲੈ ਕੇ ਜਾਓ, ਇਹਦਾ ਜਵਾਬ ਕੀ ਹੈ, ਬਨਵਾਇਆ ਜਿਸ ਖੁਦਾ ਦੀ ਦਾਵਤ ਮੈਂ ਦੇਣਾ, ਕੌਣ ਹੈ ਗਫਾਰ, ਗਫੂਰ ਵੀ ਨਹੀਂ ਗਫਾਰ, ਬਹੁਤ ਬਖਸ਼ਣੇ ਵਾਲਾ, ਉਹ ਤਾਂ ਆਪ ਢੂੰਡਦਾ ਗੁਨਾਹਗਾਰ ਮੇਰੇ ਜੇ ਆਵੇ, ਉੱਥੇ ਕਿਹੜੇ ਦੀ ਸਾਰੇ ਦੀ ਲੋੜ, ਮਾਂ ਨੂੰ ਕਿਸੇ ਸਾਰੇ ਦੀ ਲੋੜ, ਪੁੱਤਰ ਨਾ ਰਹਿ ਕੇ ਆਵੇ ਗੁੱਸੇ ਹੋ ਕੇ ਨਿਕਲ ਗਿਆ, ਮਾਂ ਤਾਂ ਦਰਵਾਜ਼ਾ ਖੋਲ ਕੇ ਵਹਿੰਦੀ ਰਹਿੰਦੀ ਵੀ ਕਿਤੇ ਨੇ ਮੁੜਦਾ, ਹਾਂ ਜਦੋਂ ਤੂੰ ਆਵੇਂਗਾ ਤੈਨੂੰ ਨਾਲ ਬੰਦੇ ਦੇ ਲਿਆਉਣ ਦੀ ਕਿਹੜੀ ਲੋੜ ਹੈ, ਮੇਰੀ ਮਾਂ ਨੂੰ, ਮਾਂ ਤਾਂ ਆਪ ਰੋਣ ਦੀ ਹੈ, ਮੇਰਾ ਪੁੱਤਰ ਨੂੰ ਪਛਾਣ, ਔਰ ਯਕੀਨ ਜਾਣੋ ਅੱਲਾਹ ਬੇਨਿਆਜ਼ ਰਗਣੀ ਹੈ, ਮਗਰ ਮਿਸਾਲ ਇਬਨ ਕਈਮ ਨੇ ਇਹ ਦਿੱਤੀ, ਅਦਾਰੇ ਦੇ ਸਾਲ ਕੀ ਨਾ ਜਾਵੇਂਗੇ, ਮਾਂ ਧੱਕਾ ਦੇ ਕੇ ਬਾਹਰ ਕੱਢਦੇ ਨੇ ਲੈਕ ਪੁੱਤਰ ਨੂੰ, ਮਗਰ ਆਰਾਮ ਨਹੀਂ ਆਉਂਦਾ, ਵੇਖਦੀ ਹੈ ਵੀ ਕਿੱਧਰ ਗਿਆ, ਮੁੜ ਕੇ ਆਇਆ ਨਾ ਲੈਕ, ਜਾਂ ਸੱਚਮੁੱਚ ਹੀ ਚਲਾ ਗਿਆ, ਇਸ ਤਰ੍ਹਾਂ ਖੁਦਾ ਅੱਲਾਹ